ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਡਿਸ਼ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਕ ਦਿਨ ਕਮੈਂਟ ਆਇਆ ਸੀ ਜੀ ਕਿਸੇ ਦਾ, ਕਹਿੰਦੇ 3-4 ਸਾਲ ਦੇ ਬੱਚੇ ਦੀ ਜਿਹੜੀ 3-4 ਸਾਲ ਤੋਂ ਘੱਟ ਉਮਰ ਦੇ ਬੱਚੇ ਉਹਨਾਂ ਵਾਸਤੇ ਕੋਈ ਦਵਾਈ ਦੱਸੋ ਖੰਘ ਰੇਸ਼ਾ ਦੀ। ਇਹ ਜੈਫਲ ਆ ਜੀ। ਜੈਫਲ ਲਿਆ ਆਪਾਂ, ਇੱਕ ਚਕਲਾ ਲੈ ਲਿਆ ਆ ਤੇ ਪੰਸਾਰੀ ਦੁਕਾਨ ਤੋਂ ਆਸਾਨੀ ਦੇ ਨਾਲ ਇਹ ਮਿਲ ਜਾਂਦਾ ਆ। 3-4 ਬੂੰਦਾਂ ਚਕਲੇ ਦੇ ਉੱਤੇ ਆਪਾਂ ਪਾਣੀ ਦੀਆਂ ਪਾਈਆਂ। ਮਿਰਚ ਮਸਾਲੇ ਵਾਲਾ ਜਿਹੜਾ ਕੋਈ ਵੀ ਚਕਲਾ ਆ ਜਾਂ ਕੋਈ ਵੀ ਚੀਜ਼ ਉਹਦੇ ਉੱਤੇ ਤੁਸੀਂ ਇਹਨੂੰ ਨਹੀਂ ਘਸਾਉਣਾ। 3-4 ਬੂੰਦਾਂ ਸਿਰਫ ਪਾਣੀ ਦੀਆਂ ਪਾਈਆਂ, ਉਹਦੇ ਉੱਤੇ ਇਹਨੂੰ ਰਗੜਨਾ ਹੈ ਜੀ। ਆਪਾਂ ਕੁੱਟ ਵੀ ਲੈਂਦੇ ਆ, ਇਹਨੂੰ ਕੁੱਟ ਕੇ ਵਰਤਦੇ ਆ ਵੈਸੇ, ਪਰ ਆਪਾਂ ਬੱਚੇ ਵਾਸਤੇ ਬਣਾਉਣ ਲੱਗੇ ਆ। ਬਸ ਇਹਨੂੰ ਰਗੜਨਾ ਹੀ ਹੈ, ਇੱਦਾਂ ਘਸਾਉਣਾ ਹੀ ਆ ਪਾਣੀ ਦੇ ਉੱਤੇ। ਤੇ ਤੁਹਾਡਾ ਕਮੈਂਟ ਪੜ੍ਹ ਕੇ ਤੇ ਤਾਂ ਮੈਂ ਇਹ ਜਿਹੜੀ ਵੀਡੀਓ ਬਣਾਈ ਹੈ ਜੀ। ਤੇ ਛੋਟੇ ਬੱਚਿਆਂ ਲਈ 3-4 ਸਾਲ ਤੋਂ ਘੱਟ ਬੱਚਿਆਂ ਲਈ ਬਹੁਤ ਹੀ ਫਾਇਦੇਮੰਦ। ਅਗਰ ਬੱਚੇ ਦੀ ਸਿਹਤ ਜ਼ਿਆਦਾ ਖਰਾਬ ਆ, ਤੁਸੀਂ ਜਿਹੜੀ ਪ੍ਰਾਇੋਰਟੀ ਆ, ਪਹਿਲਾਂ ਤੁਸੀਂ ਡਾਕਟਰ ਦੇ ਕੋਲ ਲੈ ਕੇ ਜਾਵੋ ਬੱਚੇ ਨੂੰ, ਤੇ ਆਪਣੇ ਘਰੇਲੂ ਇਲਾਜ ਤੇ ਨਹੀਂ ਬੈਠਣਾ। ਪਰ ਬੱਚੇ ਦੀ ਖੰਘ ਰੇਸ਼ਾ ਵਾਸਤੇ ਦਵਾਈ ਬਹੁਤ ਵਧੀਆ ਹੁੰਦੀ ਹੈ। ਇਹ ਜੈਫਲ ਇਹਨੂੰ ਬੋਲਦੇ ਆ। 3-4 ਬੂੰਦਾਂ ਆਪਾਂ ਪਾਣੀ ਦੀਆਂ ਪਾਈਆਂ ਚਕਲੇ ਤੇ, ਉਹਦੇ ਉੱਤੇ ਆਪਾਂ ਇਹਨੂੰ ਇੱਦਾਂ ਘਸਾਉਣਾ ਹੀ ਆ। ਥੋੜ੍ਹਾ ਜਿਹਾ ਆਪਾਂ ਦੁੱਧ ਲੈ ਲੈਣਾ, ਅੱਧਾ ਕੁ ਚਮਚਾ ਦੁੱਧ ਦਾ ਲੈ ਲੈਣਾ। ਦੇਖੋ ਇੱਦਾਂ ਘਸਾਈ ਜਾਂਦੇ ਨਾ ਆਪਾਂ, ਪਤਾ ਲੱਗਦਾ ਹੋਣਾ ਤੁਹਾਨੂੰ। ਇਹ ਪੂਰਾ ਨਹੀਂ, ਆਪਾਂ ਬਿਲਕੁਲ ਥੋੜ੍ਹਾ ਜਿਹਾ ਘਸਾਉਣਾ ਆ। ਇਹਨੂੰ ਧੋ ਕੇ ਸੁਕਾ ਕੇ ਫੇਰ ਰੱਖ ਲਓ, ਫੇਰ ਆਪਾਂ ਇਹਨੂੰ ਵਰਤ ਸਕਦੇ ਆ। ਵੈਸੇ ਕੁੱਟ ਕੇ ਇਹਦਾ ਪਾਊਡਰ ਜਿਹੜਾ ਬਣਾ ਲਈਦਾ ਆ, ਤੇ ਫਿਰ ਇਹਨੂੰ ਆਪਾਂ ਵਰਤੀ ਦਾ। ਬਿਲਕੁਲ ਥੋੜ੍ਹਾ ਜਿਹਾ, ਬਹੁਤ ਗਰਮ ਹੁੰਦਾ ਇਹ। ਇੰਨਾ ਕਈ ਆਪਾਂ ਘਸਾਇਆ ਜੀ। ਇਹਨੂੰ ਆਪਾਂ ਧੋ ਕੇ ਹੁਣ ਰੱਖ ਲੈਣਾ ਆ। ਤੇ ਉਧਰ ਆਪਾਂ ਇੱਕ ਚਮਚੇ ਦੇ ਵਿੱਚ ਦੁੱਧ ਲਿਆ ਥੋੜ੍ਹਾ ਜਿਹਾ, ਉਹਦੇ ਵਿੱਚ ਮਾੜੀ ਮੋਟੀ ਚੀਨੀ ਪਾ ਲਓ, ਬੱਚੇ ਨੂੰ ਵਧੀਆ ਟੇਸਟ ਆਊਗਾ ਇਹਦਾ। ਤੇ ਕੋਈ ਦਿੱਕਤ ਨਹੀਂ, ਵੈਸੇ ਇਹ ਕੌੜਾ ਨਹੀਂ ਹੁੰਦਾ ਹੈਗਾ, ਤੇ ਕੋਈ ਦਿੱਕਤ ਨਹੀਂ ਆਊਗੀ। ਦੇਖੋ ਇੱਦਾਂ ਚਮਚ ਦੇ ਵਿੱਚ ਆਪਾਂ ਉਂਗਲੀ ਦੇ ਨਾਲ ਚੱਕ ਕੇ ਆਪਾਂ ਇਹਨੂੰ ਪਾ ਲੈਣਾ ਸਾਰੇ ਨੂੰ। ਇੱਕ ਵਾਰੀ ਦੇ ਦਿਓ, 2 ਵਾਰੀ ਵੀ ਦੇ ਸਕਦੇ ਆ। 3-4 ਸਾਲ ਦੇ ਬੱਚੇ ਤੋਂ ਘੱਟ ਉਮਰ, 3-4 ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਲਈ ਤੇ 2 ਵਾਰੀ ਵੀ ਦੇ ਸਕਦੇ ਜੀ। ਬਸ ਇੱਦਾਂ ਪਾ ਕੇ ਤੇ ਉਂਗਲੀ ਨਾਲ ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਪਿਲਾ ਦੇਣਾ। ਤੁਹਾਡਾ ਕਮੈਂਟ ਪੜ੍ਹ ਕੇ ਆਪਾਂ ਇਹ ਵੀਡੀਓ ਪਾਉਣ ਲੱਗੇ ਜੀ। ਅਗਰ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਬਹੁਤ ਬਹੁਤ ਸਪੋਰਟ ਕਰੋ ਸਾਡੇ ਚੈਨਲ ਨੂੰ। ਅਗਰ ਬੱਚੇ ਦੀ ਸਿਹਤ ਜ਼ਿਆਦਾ ਖਰਾਬ ਆ ਤਾਂ ਉਹਨੂੰ ਡਾਕਟਰ ਕੋਲ ਲੈ ਕੇ ਜਾਓ। ਭਾਫ ਵੀ ਬੱਚੇ ਨੂੰ ਬਹੁਤ ਵਧੀਆ ਬਾਜ਼ਾਰੋਂ ਮਿਲ ਜਾਂਦੇ। ਆਪਾਂ ਨੂੰ ਭਾਫ ਵਾਸਤੇ ਜਿਹੜੀ ਮਸ਼ੀਨ ਮਿਲ ਜਾਂਦੀ ਆ, ਤੇ ਉਹਦੇ ਨਾਲ ਭਾਫ ਦਿਓ ਬੱਚੇ ਨੂੰ, ਉਹ ਵੀ ਫਾਇਦਾ ਬਹੁਤ ਦਿੰਦੀ। ਇਹ ਦਵਾਈ ਦਿਓ, ਇਹ ਵੀ ਬਹੁਤ ਫਾਇਦਾ ਦਿੰਦੀ। ਸਤਿ ਸ਼੍ਰੀ ਅਕਾਲ ਜੀ।